ਅੱਜ ਮੀਂਹ ਲੱਗਾ ਹੋਇਆ ਸਵੇਰੇ ਸਵੇਰੇ ਬਸ ਸਟਾਰਟ ਹੋਇਆ ਦੇਖ ਸਕਦੇ ਹੋ ਇੱਥੇ ਟਾਈਮ ਹੋ ਗਿਆ ਰਿਤਵੀ ਨੂੰ ਸਕੂਲ ਛੱਡਣ ਦਾ ਅਤੇ ਉਹਨੂੰ ਸਕੂਲ ਛੱਡ ਕੇ ਅਸੀਂ ਜਾ ਰਹੇ ਸੀ ਮੈਂ ਬੱਦਲ ਹੋਏ ਸੀ ਮੈਂ ਪਹਿਲਾਂ ਬਾਈਕ 'ਤੇ ਜਾਣਾ ਸੀ ਸੋਚਿਆ ਗੱਡੀ 'ਤੇ ਜਾਵਾਂ ਮੀਂਹ ਲੱਗ ਜਾਣਾ ਉਹੀ ਗੱਲ ਹੋਈ ਮੀਂਹ ਲੱਗ ਪਿਆ ਬਹੁਤ ਜ਼ਿਆਦਾ ਅਤੇ ਬਸ ਜਾ ਰਹੇ ਹੁਣ ਘਰ ਨੂੰ ਛੱਡ ਕੇ ਸਵੇਰੇ ਸਵੇਰੇ ਮੀਂਹ ਬੱਦਲ ਮੌਸਮ ਵਧੀਆ ਆਪਾਂ ਇੱਥੋਂ ਰਸਤਾ ਕਰਾਂਗੇ ਸ਼ੋਰਟਕੱਟ ਕਿਉਂਕਿ ਅੱਗੇ ਬੱਸ ਵੀ ਹੋ ਸਕਦੀ ਹੈ ਬੱਸਿਸ ਬਹੁਤ ਹੋਏਗੀ ਸਕੂਲ ਕੀ ਇਸ ਲਈ ਇਹਨੂੰ ਅੱਜ ਸ਼ੋਰਟਕੱਟ ਲੈ ਕੇ ਚੱਲਦੇ ਹਾਂ ਇੱਕ ਬੰਦਾ ਸਾਈਕਲ 'ਤੇ ਜਾ ਰਿਹਾ ਦੇਖੋ ਇੰਨਾ ਭੇਜਿਆ ਪਿਆ ਸ਼ੋਰਟਕੱਟ ਰਸਤਾ ਹੈਗਾ ਸਾਡਾ ਵੀ ਇੱਥੋਂ ਦੀ ਹਾਂ ਇਹ ਵਾਲਾ ਸ਼ੋਰਟਕੱਟ